जी बिस्मिल्लाहिर्रहमानिर्रहीम, अस्सलाम वालेकुम। मैं शौकत हयात, तुसी वेख रहे हो यूट्यूब चैनल अमीनपुर बंगला दी दुनिया। दोस्तों, वंड दे हवाले नाल गल्लां करी दियां ने, 47 दे हवाले नाल गल्लां करी दियां ने। उन्हां बुजुर्गां दे नाल कुछ बुजुर्ग टुर गए ने, कुछ रह गए ने, जिहड़े रह गए ने उन्हां दे नाल ही गल्लां करी दियां ने और तुहाडे सामने लै के आईदा है। इह क्योंकि जदों 47 दी वंड होई सी ते बहुत सारी मुश्किलात भी इहनां नूं वेखणियां पईआं। इन्हां ने अपनी वो हड बीती जिहड़ी है वो स्टोरी तुहानूं तुहाडे तक पहुँचाई दी है। तुहानूं सिर्फ स्टोरी किताबां दी हद तक या फिल्मां दी हद तक मिलती है, तो असी कोशिश करी दी कि तुहानूं रियल स्टोरी, असली जैनवन स्टोरी जिहड़ी जिन्हां ने अपने पिंडे ते हंडाया सब कुछ, ये अपने अखां नालों सब कुछ वेख्या, तो ये इन्नी आसानी नाल एडा सौखियां कह लो कि पाकिस्तान जिहड़ा सी दोस्तों नहीं बणिया सी, बहुत कुर्बानियां देणियां पईआं सी। ते आओ हुण ज़्यादा लंबी गल नहीं करते, पुछदे आ इन्हां बजुर्गां कोलों कि ये इंडिया चो आए सी जां इत्थे इत्थों दे वसेंदे सी। अस्सलाम वालेकुम जी। वालेकुम सलाम बाबा जी, की हाल है? बड़ा चंगा। की नाम तुहाडा? लतीफ। लतीफ, तुहाडे वालद साहब दा की नाम है? फरोज़दीन। कौन हुंदे जे? अंसारी। अंसारी, अच्छा ये दसो कि तुहाडी पैदाइश इत्थों पाकिस्तान दी जां इंडिया दी आ? पैदाइश इत्थों दी आ ते असीं 18 साल ने इत्थों आए। अच्छा, यही तो गल करने का मतलब, तुसी जो पाकिस्तान बनया सी तुहाडी उम्र किन्नी सी? 18 साल। 18 साल सी। अपना पिछे पिंड केड़ा सी? बोपारा तारोवाले। केड़ा जी? तारोवाले बोपारा। तारोवाली? तारोवाले। तारोवाले तारोवाले तारवाड़े तारवाले समझ जाना जी बोला। अच्छा, तारवाले। तो जिला केड़ा सी? अमृतसर। अमृतसर, तहसील का पता जे? तहसील का नहीं पता। तहसील का नहीं पता। अच्छा, उस पिंड के नाल के पिंड का पता जी कि दसो हाँ भला? एक कठाणिया। कठाणिया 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 बने क्याला निका के बड़ा क्याला साढ़े भी इतने क्याला है। अच्छा, उत्थे भी है? अच्छा, उतों से आए थे साढ़े मामे ही उठ गए। अच्छा, क्या लिया? क्या लिया? होर कि पिंड? होर होर मैं चेता नहीं। अच्छा, पिंड दे विच तुहाडा घर किहड़े पासे सी? घर साडा इधरों जांदे आ इह सज्जे पासे खब्बे पासे चढ़दे लैंदे? सज्जे बाजे नाल गली जांदी सिद्धी पकदी। घर कच्चा सी कि पक्का उदों? पक्का सी। पक्का सी? हां, मैं कहां कोठे जा के छत लाए। अच्छा, छत लाए सही। उह साडे बरने बट गए ना, छतरियां बन कटाए। अच्छा, उह छत गए ते ले लो दूसरा मिल गई, अंबर अग लग गई। उत्थे तुसीं करदे की सी भला? असीं उहने खड्डियां होंदे आ ਖੱਡੀਆਂ ਹੁੰਦੇ ਸੀ। ਹੋਰ ਕਮਾਲ ਡੰਗਰ ਵੀ ਰੱਖਿਆ ਸੀ ਉੱਥੇ? ਹਾਂ, ਇੱਕ ਮੈਂ ਸੀ ਇੱਕ ਬੱਕਰੀ ਸੀ। ਇੱਕ ਮੈਂ ਸੀ ਇੱਕ ਬੱਕਰੀ ਸੀ ਹੋਰ ਨਹੀਂ ਹੋਰ ਨਹੀਂ ਗਏ। ਅੱਛਾ, ਉਸ ਪਿੰਡ ਦੇ ਵਿੱਚ ਜ਼ਿਆਦਾ ਕੌਣ ਰਹਿੰਦੇ ਸੀ ਭਲਾ? ਹਿੰਦੂ ਸਾਰੇ। ਹਿੰਦੂ ਹੋਰ ਸਿੱਖ? ਸਿੱਖ ਵੀ ਗਏ। ਸਿੱਖ ਵੀ ਸੀ, ਮੁਸਲਮਾਨ ਵੀ। ਉਦੋਂ ਨੰਬਰਦਾਰ ਉੱਥੋਂ ਭਲਾ ਕੌਣ ਸੀ ਉੱਥੋਂ ਉਸ ਪਿੰਡ ਦਾ? ਇਹ ਮੈਨੂੰ ਪਤਾ ਨਹੀਂ। ਪਤਾ ਨਹੀਂ। ਤੁਹਾਡਾ ਕੋਈ ਯਾਰ ਬੇਲੀ ਵੀ ਹੈ ਸੀ ਉੱਥੇ? ਯਾਰ ਬੇਲੀ ਮੇਰਾ ਸੀ ਮੋਚੀ ਸਾਹਿਬ ਜਿਹੜੇ ਮਹਿਮਾਨ ਨੇ ਤਿਵਾਰ ਕਿੱਥੇ ਮੈਂ ਪਰੇ ਹੋਣਾ। ਅੱਛਾ, ਅਤੇ ਮੈਂ ਹੋ ਗਿਆ ਬਿਮਾਰ। ਅੱਛਾ, ਮੈਂ ਦੇਖ ਮੰਜੀ 'ਤੇ ਬਹਿ ਗਿਆ ਅਤੇ ਨਾ ਕੋਈ ਖਾਣਾ ਪਾਣੀ ਪੀਣਾ। ਅੱਛਾ, ਅਤੇ ਇਹ ਕੋਈ ਸ਼ਾਇਦ ਖਾਣੀ ਤਾਂ ਮੰਜੀਆਂ ਵਰਤੇ ਜਾਣਾ ਸਹੀ ਦੱਸ। ਉਹਦਾ ਨਾਂ ਕੀ ਸੀ ਬੇਲੀ ਦਾ ਭਲਾ? ਕਿਹੜਾ ਤੁਹਾਡਾ ਕੋਈ ਬੇਲੀ ਯਾਰ ਬੇਲੀ ਹੈ ਸੀ ਉੱਥੇ? ਆਹੋ, ਨਾ ਮੇਰੀ ਮੋਚੀ ਮੈਂ ਹੁਣ ਨਾ ਭੁੱਲ ਗਿਆ ਤਾਂ ਉਹਨੇ ਵੱਡਿਆਂ ਹੁੰਦੇ। ਤੁਹਾਡੇ ਹਾਣ ਦਾ ਕੋਈ ਜਿਹੜਾ ਕੋਈ ਹੈ ਸੀ ਬਾਬ? ਜਿਹੜਾ ਉਦੋਂ ਤੁਸੀਂ ਦੱਸਣ ਦੇ ਸੀ ਉਹ ਸਿੱਖਾਂ ਦੇ ਬੰਦਿਆਂ ਦੇ ਨਾਮ, ਉਹ ਦੱਸੋ ਨਾ ਭਾਈ ਨੂੰ। ਸਿੱਖਾਂ ਦੇ ਬੱਕਰੀਆਂ ਦਿੱਤੀਆਂ ਸਨ। ਅੱਛਾ, ਉਹ ਇੱਕ ਤਾਂ ਤਾਰਾ ਸਿਉਂ। ਤਾਰਾ ਸਿਉਂ? ਤਾਰਾ ਸਿਉਂ। ਅੱਛਾ, ਅਤੇ ਉਹ ਤੁਹਾਡਾ ਬੇਲੀ ਸੀ? ਉਹਦੀ ਉਮਰ ਉਦੋਂ ਕਿੱਡੀ ਕੁ ਸੀ, ਕਿੰਨੀ ਕੁ ਸੀ ਉਹਦੀ ਉਮਰ? ਵੀ ਇੱਥੋਂ ਭਾਜੀ ਰਹੇ ਅਤੇ ਤੂੰ ਮੰਮਾ ਨੂੰ ਜਿਹੜਾ ਘੋੜੀ ਹੱਥ ਛੱਡਿਆ ਹੁੰਦਾ। ਅੱਛਾ, ਅਤੇ ਚੋਰੀ ਕਰਦੇ ਕੱਢ ਲਿਆ। ਅੱਛਾ, ਅਤੇ ਹੁਣ ਕਦੇ ਲਿਆਉਣੇ ਕਰਕੇ ਦੇਣੀ ਕਿਸੇ ਨੇ ਸਹੀ ਕਿਸੇ ਪੁਲਿਸ ਫੜਨ ਹੋਇਆ ਜੀ ਅੰਮ੍ਰਿਤਸਰੋਂ। ਉਹਨਾਂ ਮਾਮਾ ਚੱਲਦੇ ਗਏ, ਉਹਦਾ ਭਰਾ ਹੋ ਗਿਆ ਹੈ। ਅੱਛਾ, ਸਿਪਾਹੀ ਆਦਾ ਮੈਂ ਜਾਂਦਾ, ਉਹ ਆ ਗਿਆ। ਉਹ ਕਹਿੰਦੇ ਸੋਚਾ ਡੇਰਾ ਲੈ ਕੇ ਵੇਲੀ, ਉਹ ਅੱਗੇ ਵੀ ਹੋਣੀ ਚਾਹੀਦੀ। ਉਹਨੇ ਆ ਕੇ ਇੱਥੇ ਰਾਲੀ ਕੱਢੀ ਗਈ। ਉਹ ਕਹਿੰਦੇ ਉੱਠ ਪਏ, ਆਖਰ ਹੁਣ ਜਾਣਾ ਪੈ ਗਿਆ। ਅੱਛਾ, ਥੋੜ੍ਹਾ ਉੱਚੀ ਬੋਲੋ। ਮਤਲਬ ਜੀ ਉਹ ਮਾਨਸ ਨਾਲ ਕੱਢਿਆ, ਪਾਣੀ ਜਿਹਾ ਬਣਾ ਕੇ ਪੀਣਾ ਹੈ,
ਬਾਲਟੀ ਉਹ ਲਈ ਐਡੀ ਵੱਡੀ ਬਾਲਟੀ ਲਈ ਆਉਣਗੇ ਜੰਮੂ ਨਗਰ ਇੱਥੇ ਸਰਾ ਪੈ ਗਿਆ ਉਹ ਹੈ ਸਹੀ ਉਹ ਪੈ ਗਿਆ ਅਤੇ ਮੁੜ ਕੇ ਕਹਿੰਦਾ ਚਾਚਾ ਸੁਣੇ ਉਹ ਜਿਹੜਾ ਕਹਿੰਦਾ ਸੜਕ ਅਟੂਟੀ ਸੀ ਰੋਡ ਸੀ ਰੋਡ ਉੱਤੇ ਉੱਥੇ ਜਾ ਕੇ ਕਹਿੰਦਾ ਮੈਂ ਅਗਰ ਕਰ ਤੈਨੂੰ ਮਗਰ ਕਰਨਾ ਸਹੀ ਤੂੰ ਸੜਕ 'ਤੇ ਚੱਲਿਆ ਕਹਿੰਦਾ ਤੂੰ ਮਗਰ ਪਾਇਆ ਨਾ ਮਗਰ ਨਹੀਂ ਮੈਂ ਉਹ ਬੇਚਾਰਾ ਉਹ ਮੁੜ ਕੇ ਨਾ ਉੱਠ ਕੇ ਮਾਰ ਲੱਗਾ ਉਹਨੂੰ ਅੱਛਾ ਉਹਨਾਂ ਨੂੰ ਮਾਰੇ ਹੱਥ ਕਰੀਆਂ ਹੱਥ ਉਹ ਰਹਿੰਦਾ ਗੋਡਿਆਂ ਵਰਨੇ ਗੋਡਿਆਂ ਵਰਨੇ ਪਿਆ ਉਹ ਰਹਿ ਪਿਆ ਉਹਦੇ ਗੁੱਡੇ ਗੁੱਡੇ ਛਿੱਦੇ ਕਰੇ ਉਤਾਰਾ ਸੀ ਉਹਦੇ ਅੱਛਾ ਅਤੇ ਇੰਨਾ ਉਹ ਜੇ ਫੜਨ ਗਿਆ ਸੀ ਸਫਾਈ ਦੇ ਉੱਠ ਗਏ ਸਫਾਈ ਦੇ ਸਹੀ ਉਹ ਹੁਣ ਕਹਿੰਦਾ ਮੈਨੂੰ ਛੱਡ ਆਂਡਾ ਕਹਿੰਦਾ ਸੀ ਮੈਂ ਛੱਡਣਾ ਨਹੀਂ ਖੜਨਾ ਤੈਨੂੰ ਅੱਛਾ ਕਹਿੰਦਾ ਆ ਜਾ ਉਹ ਤੁਸੀਂ ਆਵੇ ਅੱਛਾ ਉਹ ਤੁਸੀਂ ਆ ਹੁਣ ਕਹਿੰਦਾ ਉਹਨੂੰ ਲਾ ਕੇ ਪੇਸ਼ ਤੁਰ ਤੀ ਛੱਡ ਉਹ ਪੈਦੀ ਲਈ ਆਵੇ ਗੱਲ ਸੁਣੀ ਆ ਅੱਛਾ ਤਾਰਾ ਸਿਉਂ ਤੋਂ ਹੋਰ ਵੀ ਤੁਹਾਡਾ ਕੋਈ ਵਿਹਲੀ ਹੈ ਸੀ ਉਸ ਤੋਂ ਇਲਾਵਾ ਕੋਈ ਨਹੀਂ ਹੋਰ ਸਾਡੇ ਪਿਓ ਦੇ ਹੀ ਲੱਗੇ ਤਾਂ ਨਹੀਂ ਅੱਛਾ ਉਹਦਾ ਕੀ ਨਾਂ ਸੀ ਉਹਦਾ ਨਾਂ ਇੱਕ ਤਾਂ ਸ਼ਵੀ ਅੱਛਾ ਇੱਕ ਤਾਂ ਨਾਂ ਹਿਸੈਨ ਅੱਛਾ ਅਤੇ ਇੱਕ ਤਾਂ ਨਾਂ ਫਰੋਜ਼ ਅਤੇ ਕੋਈ ਚੜ੍ਹਦੇ ਵੀ ਨਹੀਂ ਰਹਿੰਦੇ ਉਹਨਾਂ ਨਵੇਂ ਨਹੀਂ ਹੋਏ ਜਲਾ ਸਹੀ ਉਹ ਅੱਛਾ ਤੁਹਾਡੇ ਪਿੰਡ ਦੇ ਲਾਗੇ ਕੋਈ ਮੇਲਾ ਸ਼ਾਲਾ ਵੀ ਲੱਗਦਾ ਸੀ ਰਾਮ ਜੀ ਦਾ ਮੇਲਾ ਲੱਗਦਾ ਸੀ ਕਿਹਦਾ ਲੱਗਦਾ ਸੀ ਰਾਮ ਜੀ ਦਾ ਰਾਮ ਰਾਮ ਤੀਸ ਰਾਮ ਲਤੀਫ ਤੀਸ ਤੀਸ ਰਾਮ ਤੀਸ ਉਹਦਾ ਮੇਲਾ ਲੱਗਦਾ ਸੀ ਇੱਕ ਤਾਂ ਗਿਆ ਸੀ ਸਮੇਂ ਅੱਛਾ ਇੱਕ ਵਾਰੀ ਗਿਆ ਸੀ ਅਤੇ ਕੀ ਉੱਥੇ ਮਾਹੌਲ ਸੀ ਕੀ ਵੇਖਦੇ ਸੀ ਉੱਥੇ ਭਲਾ ਉੱਥੇ ਮਾਹੌਲ ਕੀ ਲੜਾਈਆਂ ਹੁੰਦੀਆਂ ਸਿੱਖਾਂ ਦੀਆਂ ਅੱਛਾ ਅਤੇ ਇਹਨਾਂ ਲੜਨਾ ਹੁੰਦਾ ਅਤੇ ਬੁੜੀਆਂ ਸਾਡੀਆਂ ਨੇ ਜਾਣਾ ਇਹਨੇ ਸੌਦਾ ਲਿਆਉਣਾ ਦੋ ਚਿਰ ਘੰਟੇ ਦੋ ਲੈਂਦੇ ਮੈਂ ਗਿਆ ਮੈਂ ਅੱਛਾ ਉਦੋਂ ਉਸ ਪਿੰਡ ਦੇ ਵਿੱਚ ਇੱਕ ਦੂਸਰੇ ਦਾ ਮੁਸਲਮਾਨਾਂ ਦਾ ਸਿੱਖਾਂ ਦਾ ਹਿੰਦੂਆਂ ਦਾ ਭਾਈਚਾਰਾ ਕਿਸ ਤਰ੍ਹਾਂ ਹੁੰਦਾ ਸੀ ਭਲਾ ਭਾਈਚਾਰਾ ਹੁੰਦਾ ਤਾਂ ਚੰਗਾ ਸੀ ਵੀ ਮਾਰ ਮਾਰੇ ਸਾੜੇ ਨੂੰ ਸਿਖਾ ਨਹੀਂ ਸਿੱਖਾਂ ਦੇ ਅਤੇ ਆਉਂਦੇ ਜਾਂਦੇ ਆਉਂਦਾ ਜਾਂਦੇ ਸੀ ਸਹੀ ਕੋਈ ਲੜਾਈ ਝਗੜਾ ਨਹੀਂ ਕੋਈ ਦੁਸ਼ਮਣੀ ਜਾਂ ਨਫ਼ਰਤ ਕੋਈ ਨਹੀਂ ਸੀ ਹੁੰਦੀ ਉਹਨਾਂ ਨੇ ਕਹਿੰਦਾ ਕਿਸਾਨੀਆਂ ਵਾਲੇ ਉਹ ਮੁੜ ਕੇ ਸਾਡੇ ਪਿੰਡ ਆ ਕੇ ਮਾਰਦਾ ਅੱਛਾ ਉਹ ਚੰਗਾ ਤਾਰਾ ਸਿਉਂ ਫਿਰ ਚਾਹ ਘੋੜੀ ਦੀ ਖੋੜੋ ਦੇ ਅੱਛਾ ਹੁਣ ਲੱਗੇ ਘੋੜੀ ਉਹ ਇੱਕ ਜਿਹੜਾ ਕਹਿੰਦਾ ਕਿ ਉਹ ਕੀ ਬਣ ਆਉਂਦਾ ਕੀ ਹੈ ਅੱਗੇ ਉਹ ਕਿਸਾਨੀਆਂ ਵਾਲੇ ਉਹਨੂੰ ਲੱਗਿਆ ਹੁਣ ਸਾਫਾ ਲੱਗਿਆ ਪਿਆ ਅੱਛਾ ਤਾਰਾ ਸਾਹਿਬ ਦੇ ਪਿਓ ਦਾ ਨਾਂ ਪਤਾ ਜੀ ਪਿਓ ਦੇ ਨਾਂ ਦਾ ਉਹਦੇ ਪਿਓ ਦਾ ਨਹੀਂ ਅੱਛਾ ਜਿਹੜੇ ਕੈਂਪ ਲੱਗੇ ਸੀ ਉਹ ਕਰਦਾ ਕੀ ਸੀ ਉਹ ਕਰਵਾਈ ਕਰਦਾ ਸੀ ਵਾਹੀ ਕਰਦਾ ਸੀ ਆਪਣੇ ਗੋਰੀ ਦਾ ਗੋਰ ਸੀ ਐਸ ਤੋਂ ਪੰਜ ਕੱਟ ਕੇ ਹਟਵਾ ਅੱਛਾ ਪਿੰਡ 'ਚ ਮਸਜਿਦ ਵੀ ਆਇਆ ਸੀ ਕੋਈ ਮਸੀਤ ਉਦੋਂ ਸਾਡੀ ਹੈਗੀ ਸੀ ਮੌਲਵੀ ਦਾ ਕੀ ਨਾਂ ਸੀ ਭਲਾ ਯਾਦ ਸੀ ਕੋਈ ਮੌਲਵੀ ਉਹ ਸਾਡੇ ਨਾਲ ਆਇਆ ਸੀ ਇੱਥੇ ਲਾਹੌਰ ਆਇਆ ਸੀ ਅੱਛਾ ਮੰਨਾ ਭਰ ਗਿਆ ਉਹਦਾ ਅੱਛਾ ਅੱਛਾ ਸਹੀ ਅੱਛਾ ਜਦੋਂ ਇਹ ਐਲਾਨ ਹੋਇਆ ਸੀ ਵੰਡ ਦਾ ਵੀ ਪਾਕਿਸਤਾਨ ਬਣ ਗਿਆ ਉੱਥੋਂ ਫਿਰ ਤੁਹਾਨੂੰ ਕਿਸੇ ਦੱਸਿਆ ਸੀ ਜਾਂ ਕੋਈ ਐਲਾਨ ਹੋਇਆ ਮਸੀਤੇ ਐਲਾਨ ਨਹੀਂ ਹੋਇਆ ਹਾਂ ਉਹ ਅੱਗ ਲੱਗੀ ਅੱਗ ਲੱਗੀ ਪਿੰਡ ਦੇ ਵਿੱਚ ਉਹ ਕਿਹਨੇ ਲਾਈ ਸੀ ਉਹਨਾਂ ਨੇ ਸਿੱਖਾਂ ਨੇ ਲਾਈ ਸਿੱਖਾਂ ਨੇ ਲਾਈ ਸੀ ਉਹ ਮੁੜ ਕੇ ਜੀ ਵੱਧ ਫੱਟ ਹੋਣ ਲੱਗ ਪਈ ਅੱਛਾ ਮੁੜ ਕੇ ਅਸੀਂ ਹੋਏ ਤਾਰ ਉਹ ਕਹਿੰਦਾ ਤਾਰਾਂ ਭਾਈ ਆ ਜਾਣਾ ਜਾਇਆ ਤੁਸੀਂ ਉੱਥੋਂ ਕਿਸ ਤਰ੍ਹਾਂ ਨਿਕਲੇ ਪਿੰਡ 'ਚੋਂ ਅਸੀਂ ਨਿਕਲੇ ਸਾਂ ਵੀ ਦਿਨ ਨਿਕਲੇ ਦਿਨ ਅੱਛਾ ਅਤੇ ਸਾਰਾ ਪਰਿਵਾਰ ਘਰ ਦੇ ਜੀ ਸਾਰੇ ਨਿਕਲ ਆਏ ਸੀ ਹਾਂ ਅਸੀਂ 18 ਬੰਦੇ ਹਾਂ 18 ਬੰਦੇ ਹੋਏ ਉਹਨੇ ਜੀ ਦਾਣੇ ਦਾ ਤਾਂ ਲਿਆ ਸੀ ਉਹ ਡਿਆ ਘਰ ਉਹਦੇ ਕੋਈ ਝੋਨਾ ਸੀ ਉਹ ਡਿਆ ਇੱਕ ਮੈਂ ਸੀ ਭੁੱਖੀ ਉਹ ਦੇਤੀ ਤੁਹਾਡਾ ਕੈਂਪ ਕਿੱਥੇ ਲੱਗਾ ਸੀ ਕੰਪ ਸਾਡਾ ਲੱਗਾ ਲੈ ਲਾਹੌਰ ਰਾਣਕ ਉੱਥੇ ਇੰਡੀਆ 'ਚ ਕਿੱਥੇ ਲੱਗਾ ਸੀ ਪਹਿਲੇ ਉੱਥੇ ਕਹਿੰਦੇ ਜਦੋਂ ਪਿੰਡੂ ਨਿਕਲੇ ਜੀ ਕਿੱਧਰ ਨੂੰ ਗਿਆ ਸੀ ਫਿਰ ਉਹ ਨਿਕਲੇ ਨਾ ਪਿੰਡੋਂ ਨਿਕਲ ਸਿੱਧੇ ਨਿਕਲ ਕੇ ਅੰਮ੍ਰਿਤਸਰ ਆਇਆ ਅੰਮ੍ਰਿਤਸਰ ਆਇਆ ਪੈਦਲ ਹੀ ਆਇਆ ਸੀ ਹਾਂ ਤੁਰ ਕੇ ਹਾਂ ਅਤੇ ਰਾਹ ਦੇ ਵਿੱਚ ਕੀ ਵੇਖਿਆ ਤੁਸੀਂ ਫਿਰ ਕੁਝ ਨਹੀਂ ਵੇਖਿਆ ਨਾ ਆ ਗਏ ਉਹਦੇ ਨਹੀਂ ਇਹ ਲੜਾਈ ਪੜ੍ਹਾਈ ਜਿਹੜੀ ਕਹਿੰਦੇ ਕਤਲੋ ਗਾਰਤ ਬੜੀ ਹੋਈ ਬੰਦੇ ਮਰੇ ਹਾਂ ਉਹ ਵੀ ਮੈਂ ਤਾਂ ਵੇਖਿਆ ਨਹੀਂ ਤੁਸੀਂ ਨਹੀਂ ਵੇਖੇ ਤੁਹਾਡਾ ਖਾਨਦਾਨ ਸਾਰਾ ਸਹੀ ਸਲਾਮਤ ਆ ਗਿਆ ਸੀ ਇੱਥੇ ਵਾਪਸ ਘਰ ਇੱਕ ਬੰਦਾ ਮਤਲਬ ਮਾਸਟਰ ਮੇਰਾ ਅੱਛਾ ਉਹਦਾ ਸੀਗਾ ਦੁਸ਼ਮਣੀ ਉਹੀ ਬੇਰਲਾ ਤੇ ਸੂਏ ਤੇ ਅੱਛਾ ਉਹ ਚਾਰ ਮੈਂ ਉਹ ਚਾਰ ਸਿੱਖ ਵੀ ਚੱਲ ਰਹੇ ਉਹਨਾਂ ਨੇ ਉਹ ਬੇਰਲਾ ਟਾ ਅੱਛਾ ਉਹ ਭਰਾ ਸੀ ਸੱਤ ਮਾਸੜ ਦਾ ਕੀ ਨਾਂ ਸੀ ਉਸ ਨਹੀਂ ਅੱਛਾ ਚਲੋ ਉਹ ਲੜ ਪਏ ਫਿਰ ਉਹ ਲੜ ਪਏ ਅਤੇ ਉਹ ਮੁੜ ਕੇ ਲੋਕ ਪੇਟੀ ਬਣ ਗਿਆ ਅੱਛਾ
ਤੇ ਮਾਂ ਉਹਦੀ ਉੱਥੇ ਸੀ ਸਹੀ ਉਹ ਕਹਿੰਦੀ ਵੀ ਹੁਣ ਕਣੀਆਂ ਨਹੀਂ ਤੇ ਮੈਂ ਛੱਡ ਹਾਂ ਜਿਹੜੀ ਸਹੀ ਆ ਅੱਛਾ ਵੀ ਹੁਣ ਕੀ ਰਹਿਣੀ ਚੱਲ ਤੁਸੀਂ ਕਹਿੰਦਾ ਨੂੰ ਆਟੋ ਐਵੇਂ ਛੱਡ ਮੈਂ ਉਸ ਪੈ ਜਾਂ ਉਹ ਲੈ ਗਈ ਉਹ ਕਹਿੰਦੀ ਕਹਿੰਦਾ ਸਰਦਾਰ ਮਾਰ ਕੇ ਸਿਰ ਲਾ ਉਹ ਤੁਹਾਡੇ ਮਾਸੜ ਦਾ ਇੱਕ ਤੁਹਾਡੇ ਖਾਨਦਾਨ 'ਚ ਉਹ ਉੱਥੇ ਮਰਿਆ ਸੀ ਬਾਕੀ ਤੁਸੀਂ ਸਹੀ ਸਲਾਮਤ ਸਾਰੇ ਆ ਗਏ ਅੱਛਾ ਤੁਸੀਂ ਉਹ ਤੁਹਾਡਾ ਜਿਹੜਾ ਮਾਲ ਡੰਗਰ ਸੀ ਮੱਝ ਜਾਂ ਬੱਕਰੀ ਉਹ ਕਿੱਥੇ ਫਿਰ ਛੱਡਿਆ ਤਾਰਾ ਸਿੰਘ ਨੇ ਤਾਰਾ ਸਿੰਘ ਨੂੰ ਆਪੇ ਦੇ ਕੇ ਆ ਗਏ ਅੱਛਾ ਉਹਨਾਂ ਕੋ ਖੋਲ ਕੇ ਲੈ ਜਾ ਟੰਬਰ ਰੱਖਣਗਾ ਉਹਨਾਂ ਹੀ ਆ ਕੇ ਲਾਇਆ ਬਾਹਰ ਤੇ ਉਹ ਤਾਂ ਇੱਦਾਂ ਚੰਗੇ ਲਾਇਆ ਅੱਛਾ ਦਾਣੇ ਛੱਡ ਗਏ ਹਾਂ ਤਿੰਨ ਗੱਡਾ ਗਿਆ ਚੌਲ ਲੈ ਗਏ ਅੱਛਾ ਮੱਝ ਚੱਲ ਗਈ ਬੱਕਰੀ ਲੈ ਗਏ ਜਾ ਕੇ ਉਹ ਫਿਰ ਆਇਆ ਉਹਦੀ ਕੁੜੀ ਦਾ ਕਠਾਣੀ ਸੀ ਉਹ ਵੀ ਆਈ ਅੱਛਾ ਉਹਨੂੰ ਵੀ ਆ ਗਿਆ ਉਹ ਕਹਿਣਾ ਚਾਹੁੰਦਾ ਉਹ ਬਣਾਇਆ ਤਾ ਅੱਗੇ ਫਰੋ ਅੱਗੇ ਫਰੋ ਇਹਨਾਂ ਆ ਕੇ ਕਿੱਥੇ ਜਾਣਾ ਇਹ ਆਪਣੇ ਘਰ ਕਰ ਲਿਆ ਅੱਛਾ ਇਹ ਮਨ ਕਰ ਲਏ ਨਹੀਂ ਇਹਨੇ ਇਹ ਕੰਨੇ ਮੁੰਨੇ 18 ਹੀ ਹੈ ਸਹੀ ਕਹਿੰਦਾ ਉਹ ਵੀ 18 ਅੱਗੇ ਮੈਂ ਖਰੋਇਆ ਮੈਂ ਅਤੇ ਪੁੱਛਿਆ ਸਹੀ ਦੋ ਦਿਨ ਮੈਂ 18 ਹੀ ਹਾਂ ਅੱਗੇ ਲੈ ਕੇ ਮਤਲਬ ਕਿ ਆਪਣਾ ਮੈਂ ਖਾਣਾ ਉਹਨਾਂ ਨਾਣੇ ਆ ਚੌਲ ਆ ਸਹੀ ਮੈਂ ਲੈ ਗਿਆ ਬੱਕਰੀ ਦੇ ਗਿਆ ਇਹ ਤੁਸੀਂ ਦਾਣੇ ਚੌਲ ਮੈਂ ਅਤੇ ਬੱਕਰੀ ਆਪ ਹੀ ਲੱਗੇ ਉਹ ਲੈ ਗਏ ਫਿਰ ਘਰ ਅੱਛਾ ਤੁਸੀਂ ਲਾਹੌਰ ਜਦੋਂ ਆਏ ਫਿਰ ਕਿੰਨੀ ਕੁ ਦੇਰ ਇੱਥੇ ਰਹਿਆ ਸੀ ਭਲਾ ਲਾਹੌਰ ਲਾਹੌਰ ਜੀ ਰਹਿੰਦੇ ਹਾਂ 20 ਕੁ ਦਿਨ ਰਹੇ ਨੇ 20 ਕੁ ਦਿਨ ਇੱਥੇ ਫਿਰ ਖਾਣ ਪੀਣ ਨੂੰ ਕੀ ਮਿਲਦਾ ਸੀ ਭਲਾ ਲੰਗਰ ਲੰਗਰ ਕਿੰਨਿਆਂ ਦਿਨਾਂ ਦੇ ਵਿੱਚ ਲਾਹੌਰ ਪਹੁੰਚੇ ਸੀ ਤੂੰ ਜਦੋਂ ਇਹ ਵੰਡ ਪਈ ਸੀ ਐਲਾਨ ਸੀ ਰਾਤ ਅੱਛਾ ਗੱਡੀ 'ਚ ਲੈ ਕੇ ਆ ਗਿਆ ਸੀ ਅੰਮ੍ਰਿਤਸਰੋਂ ਲਾਹੌਰ ਗੱਡੀ 'ਚ ਆ ਗਿਆ ਸੀ ਤੁਸੀਂ ਸਹੀ ਅਤੇ ਮੁੜ ਕੇ ਸਾਧਾ ਨਿਸ਼ਾਨ ਕੋਈ ਨਹੀਂ ਹੋਇਆ ਲਾਹੌਰੋਂ ਫਿਰ ਇੱਥੇ ਕਿਸ ਤਰ੍ਹਾਂ ਪਹੁੰਚੇ ਗੱਡੀਆਂ ਗੱਡੀਆਂ 'ਚ ਅੱਛਾ ਅੱਛਾ ਹੁਣ ਇਹ ਦਿਲ ਕਰਦਾ ਵਾਪਸ ਜਾਣ ਨੂੰ ਪਿੰਡ ਵੇਖਣ ਨੂੰ ਦਿਲ ਕਰਦਾ ਵੇਖ ਆਏ ਕਦੋਂ ਵੇਖ ਕੇ ਆਏ ਸੀ ਭਲਾ 18 ਹੋ ਗਏ ਕਿੰਨੇ ਕੁ ਸਾਲ ਹੋ ਗਏ ਆ ਵਾਢੀ ਵੀ ਕਰਨਾ ਸਾਡਾ ਬਰਦਾ ਤਾਂ ਹੈ ਮੈਂ ਕਿਹਦਾ ਅੱਗੇ ਜਿਲ੍ਹਾ ਮੈਂ ਕਿਹਾ ਮੈਂ ਕਿਹਾ ਮੈਂ ਮਾੜਾ ਜਿਹਾ ਅੱਗੇ ਚੱਲ ਰਾਜ ਮੂੰਹ ਮਾਰਤੀ ਜਿਹੜੀ ਦੁੱਧ ਭਰ ਕਰ ਲਿਆ ਪੀ ਲਿਆ ਤੁਸੀਂ ਫਿਰ ਉਹ ਪਛਾਣ ਲਿਆ ਸੀ ਪਿੰਡ ਆਪਣਾ ਨਹੀਂ ਅਸੀਂ ਗਾਹ ਨਹੀਂ ਗਏ ਅੱਛਾ ਗਾਹ ਨਹੀਂ ਗਏ ਨਹੀਂ ਇੱਕ ਮੁੜ ਕੇ ਆਏ ਇੱਕ ਬੰਦਾ ਉਹ ਕਹਿੰਦਾ ਸਤਿ ਸ਼੍ਰੀ ਅਕਾਲ ਜੀ ਮੈਂ ਕਿਹਾ ਜਿੰਦਾਬਾਦ ਜੀ ਜਿੰਦਾਬਾਦ ਜੀ ਇੱਕ ਮੁੜ ਕੇ ਉੱਥੋਂ ਆ ਗਿਆ ਸਾਹਮਣੇ ਪਿੰਡ ਸੀ ਪੱਕਾ ਉੱਠ ਦਾ ਆ ਗਿਆ ਬੁਲਾਇਆ ਗਿਆ ਸੀ ਨੀਤੀ ਬਣੀ ਅਤੇ ਗਲੇ ਬੜੇ ਉਹ ਆ ਗਏ ਨਾ ਅਤੇ ਭੱਜ ਕੇ ਗਿਆ ਲੰਘ ਗਿਆ ਉਹ ਜਿਹੜਾ ਬੈਠਾ ਹੁੰਦਾ ਨਾ ਪੁੱਛੇ ਉਹ ਪੁੱਛੇ ਉਹਨਾਂ ਕਹਿ ਟੈਲੀਕਲ ਤਾਂ ਕਾਇਮ ਹੋ ਜਾ ਬੰਨਾ ਆਇਆ ਹੁਣ ਭੱਜ ਜਾਂਦਾ ਸਹੀ ਅਤੇ ਬਾਈ ਨਾ ਆਵਾਜ਼ਾਂ ਮਾਰ ਛੋ ਕਿ ਆਵਾਜ਼ ਨਾ ਆਉਂਦਾ ਗੋਡੀ ਮਾਰ ਸਹੀ ਫਿਰ ਹੁਣ ਭੱਜ ਗਿਆ ਆਉਂਦਾ ਕਿ ਰੋਜ਼ਾ ਇੱਥੇ ਉਹਦਾ ਉਹਨੇ ਮਾਰੀ ਗੋਡੀ ਲੈ ਦੇ ਪਏ ਅੱਛਾ ਤੁਸੀਂ ਅੱਗੇ ਆਖਿਆ ਵੀ ਸੀ ਮੈਂ 15 ਸਾਲ ਪਹਿਲੇ ਪਿੰਡ ਵੇਖ ਆਇਆ ਵਾਂ ਅਤੇ ਫਿਰ ਤੁਸੀਂ ਕਹਿੰਦੇ ਵੀ ਉਹਨਾਂ ਨਹੀਂ ਜਾਣ ਦਿੱਤਾ ਸਾਨੂੰ ਅੱਗੇ ਨਹੀਂ ਹੁਣ ਦਿਲ ਕਰਦਾ ਜਾਣ ਨੂੰ ਕਰਦਾ ਅਤੇ ਪਿੰਡ ਆਪਣਾ ਪਛਾਣ ਲਓਗੇ ਘਰ ਘਰ ਹੀ ਪਛਾਣ ਲਓਗੇ ਗਲੀ ਹੈ ਸਿੱਧੀ ਜਾਂਦੀ ਅੱਛਾ ਅੱਛਾ ਹੁਣ ਤੁਹਾਨੂੰ ਅਸੀਂ ਘਰ ਘਰ ਵੀਡੀਓ ਦੇ ਜ਼ਰੀਏ ਵਿਖਾ ਦਈਏ ਅਤੇ ਫਿਰ ਵਿਖਾ ਦਈਏ ਲੈ ਵੀ ਦੋਸਤੋ ਬਾਬਾ ਜੀ ਦੀ ਬੜੀ ਹਸਰਤ ਹੈ ਖਾਹਿਸ਼ ਹੈ ਕਿ ਇਹਨਾਂ ਨੂੰ ਇਹਨਾਂ ਦਾ ਘਰ ਜਿਹੜਾ ਹੈ ਨਾ ਤੁਸੀਂ ਉਹ ਜ਼ਰੂਰ ਵਿਖਾਇਓ ਅਤੇ ਅੱਛਾ ਉਹ ਮੱਝ ਵੀ ਲੈਣੀ ਹੈ ਨਹੀਂ ਲੈਣੀ ਬੱਕਰੀ ਮੱਝ ਬੱਕਰੀ ਦਾਣੇ ਨਹੀਂ ਨਹੀਂ ਗੱਲ ਕਰੋ ਤੁਹਾਨੂੰ ਲੈ ਦਿੰਦੇ ਹੋ ਵੀ ਨਹੀਂ ਲੈਣੀ ਲਓ ਜੀ ਤਾਰਾ ਸਿੰਘ ਨੂੰ ਜਨਾਬ ਉਹ ਮੱਝ ਅਸੀਂ ਦੇ ਦਿੱਤੀ ਅਸੀਂ ਨਹੀਂ ਲੈਣੀ ਆ ਹੁਣ ਅਸੀਂ ਕਿੱਥੇ ਬੈਠੇ ਹਾਂ ਭਲਾ ਇਸ ਜਗ੍ਹਾ 'ਤੇ ਆਹ ਕਿਹੜਾ ਪਿੰਡ ਆ ਕਿਹੜਾ ਇਲਾਕਾ ਇਹ 32 ਚੱਕ ਇਹ 32 ਚੱਕ 'ਚ ਬੈਠੇ ਹਾਂ ਨਾਲ ਦੇ ਪਿੰਡਾਂ ਦਾ ਯਾਦ ਜੇ ਕਿਹੜਾ ਕਿਹੜਾ ਦੱਸੋ ਅੱਗੇ 30 ਚੱਕ ਉਹਦੇ ਗਾੜੀ ਆ ਜਾਣੀ ਆ 33 ਚੱਕ ਉਧਰ 33 ਹੋ ਗਿਆ ਗਾੜੀ 32 ਆ 32 ਆ ਗਿਆ ਇੱਧਰ ਇੱਧਰ ਆ ਗਿਆ ਇੱਕ ਇਹਦੇ ਅੰਮੀਪੁਰ ਅਤੇ ਨਾਲ ਦੂਜਾ ਪਿੰਡ ਵੀ ਤਾਂ ਹੈ ਨਾ 31 ਚੱਕ
जी तो दोस्तों तुम बुजुर्गों दल सुनिया ने हासा मजाक जोड़ा सी तो वक्री गल पहले भी जिक्र किया कि पाकिस्तान जोड़ा वे यकीन करो कि बहुत मुश्किलों बनया वे बहुत ज़्यादा कुरबानियाँ दे के बनया वे तो यदि कदर जी वो करनी चाहिए है एक आज़ाद जगह के आज़ाद माहौल रह के असी अपना खुले माहौल सांस जी सह अपना लै रहे हैं तो उन्होंने पुछो कि जिस कश्मीर वाले ने पुछ लो कि किन्नी आज़ादी की जी कदर जी उ दस सकते हैं। अच्छा किन्नी खुशी सी जदों तुहानू ये महसूस उत्थों ऐलान होया सी वी पाकिस्तान बन गया है किन्नी खुशी सी तुहानू उदों होई भला खुशी होई नहीं आंदे अग रात के जाने अच्छा कदी दुख नहीं महसूस होया यार सब कुछ छड़ के इत्थे आ गए हैं कदी नहीं होया सिर्फ खुशी पाकिस्तान बन गया वे सही है समान जी रखा वो नहीं आए समान तो फिर होर भी बन ही गया ना अल्लाह ने देता के केड़ा भी सारी जिंदगी समान ने नाल रहना सी जी। तो दोस्तों स्टोरी तुहानू किस तरह की लगी है तुसी दसना वे कमेंट करके ते अपने दोस्तों के नाल शेयर करके जिंदगी रही तो फिर कितने मुलाकात होएगी किसी नवी जगह किसी होर नवे बुजुर्ग के नाल दिओ इजाजत रब राखा जी।